ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਸੋ ਮਾਸਟਰ ਗਾਰਡਨ 41-61 ਸਟੇਸ਼ਨ ਅਲੋਟਮੈਂਟ ਨੂੰ ਲੈ ਕੇ ਨਵਾਂ ਨੋਟਿਸ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਜੀ। ਤੁਹਾਡੇ ਨਾਲ ਇਹ ਨੋਟਿਸ ਜਿਹੜਾ ਸਾਂਝਾ ਕਰਾਂਗੇ, 27-8-23 ਦਾ ਨੋਟਿਸ ਹੈ, ਥੋੜ੍ਹੀ ਦੇਰ ਪਹਿਲਾਂ ਜਾਰੀ ਹੋਇਆ ਜੀ। ਸੋ ਅਸੀਂ ਇਹ ਦੇਖ ਸਕਦੇ ਹੋ ਜੀ, 41-61 ਮਾਸਟਰ ਗਾਰਡਨ ਪਲੱਸ 598 ਬੈਕਲੋਕੇਟਰ ਦੇ ਜਿਹੜਾ ਇਹਨਾਂ ਉਮੀਦਵਾਰਾਂ ਨੂੰ ਜਿਹੜਾ ਸਟੇਸ਼ਨ ਚੋਣ ਕਰਨ ਲਈ ਇੱਥੇ ਸੱਦਾ ਦਿੱਤਾ ਜਾਂਦਾ ਹੈ ਜੀ। ਅਤੇ ਅਲੱਗ ਅਲੱਗ ਵਿਸ਼ਿਆਂ ਦੇ ਅਲੱਗ ਅਲੱਗ ਉਮੀਦਵਾਰਾਂ ਨੂੰ ਜਿਹੜਾ ਜਾ ਵੱਖ ਵੱਖ ਮਿਤੀਆਂ ਨੂੰ ਅਤੇ ਵੱਖ ਵੱਖ ਸਥਾਨਾਂ ਦੇ ਵਿੱਚ ਜਿਹੜਾ ਜਾ ਇਹ ਸਟੇਸ਼ਨਾਂ ਦੀ ਚੋਣ ਕਰਵਾਈ ਜਾਊਗੀ। ਸੋ ਅਸੀਂ ਇੱਥੇ ਵੇਖ ਸਕਦੇ ਹੋ ਜੀ, ਹਿੰਦੀ, ਪੰਜਾਬੀ, ਅੰਗਰੇਜ਼ੀ, ਸੋ ਇੱਥੇ ਤਰੀਕਾ ਵੇਖ ਸਕਦੇ ਹੋ, ਉਮੀਦਵਾਰਾਂ ਦੀ ਗਿਣਤੀ ਦੇਖ ਸਕਦੇ ਹੋ। ਅਤੇ ਜਿਹੜੇ ਤੁਹਾਡੇ ਸਥਾਨ ਨੇ ਮੋਹਾਲੀ ਵਿਖੇ ਜਿਹੜੇ ਆ ਸੱਦਾ ਇੱਥੇ ਦਿੱਤਾ ਗਿਆ ਸਟੇਸ਼ਨ ਚੋਣ ਕਰਨ ਲਈ। ਸੋ ਵੱਖ ਵੱਖ ਜਿਹੜੇ ਸਥਾਨ ਨੇ ਅਤੇ ਇਹਨਾਂ ਸਥਾਨਾਂ 'ਤੇ ਜਾ ਕੇ ਤੁਸੀਂ ਆਪਣੇ ਸਟੇਸ਼ਨ ਜਿਹੜੀ ਆ ਚੋਣ ਕਰਨੀ ਹੈਗੀ ਆ ਜੀ। ਸੋ ਇਹ ਤੁਸੀਂ ਜਿਹੜਾ ਆ ਫਾਰਮ ਨੇ ਭਰਨਾ ਹੈ ਜੀ, ਇਹ ਤੁਸੀਂ ਪ੍ਰਿੰਟ ਦੇਖ ਸਕਦੇ ਹੋ। ਅਤੇ ਅੱਗੇ ਜਿਹੜੀਆਂ ਨੇ ਹਦਾਇਤਾਂ ਇੱਥੇ ਲਿਖੀਆਂ ਗਈਆਂ ਨੇ ਕਿ ਸਟੇਸ਼ਨ ਚੋਣ ਕਰਨ ਦੇ ਕਰਦੇ ਹੋਏ ਜਿਹੜਾ ਆ ਤੁਸੀਂ ਕੀ ਹਦਾਇਤਾਂ ਦੀ ਪਾਲਣਾ ਕਰਨੀ ਆ। ਅਤੇ ਇਹ ਤੁਸੀਂ ਹਦਾਇਤਾਂ ਵੇਖ ਸਕਦੇ ਹੋ ਜੀ, ਇੰਸਟਰਕਸ਼ਨ ਉਹਨਾਂ ਲਈ ਨੇ ਜੀ ਜਿਹਨਾਂ ਦੀ ਸਟੇਸ਼ਨ ਆਪਣੇ ਜਿਹਨਾਂ ਨੇ ਚੋਣ ਕਰਨੀ ਹੈ। ਸੋ ਇੰਸਟਰਕਸ਼ਨ ਤੁਸੀਂ ਚੰਗੀ ਤਰ੍ਹਾਂ ਰੀਡ ਕਰਕੇ ਫਿਰ ਤੁਸੀਂ ਆਪਣੇ ਜਿਹੜੀ ਆ ਸਟੇਸ਼ਨਾਂ ਦੀ ਚੋਣ ਕਰ ਸਕਦੇ ਹੋ ਜੀ। ਅਤੇ ਤੁਹਾਨੂੰ ਆਪ ਨਿੱਜੀ ਪੱਧਰ 'ਤੇ ਜਿਹੜਾ ਆ ਹਾਜ਼ਰ ਹੋਣਾ ਪਊਗਾ ਜਿੱਦਣ ਤੁਸੀਂ ਸਟੇਸ਼ਨ ਦੀ ਚੋਣ ਕਰਨੀ ਹੈ। ਅਤੇ ਫਿਲਹਾਲ ਇਹ ਨੋਟਿਸ ਆ ਜਿਹੜਾ ਉਮੀਦਵਾਰਾਂ ਨੇ ਜਾਰੀ ਕੀਤਾ ਗਿਆ ਹੈਗਾ ਕਿ 41-61 ਮਾਸਟਰ ਗਾਰਡਨ ਭਰਤੀ ਜਿਹੜੇ ਸਟੇਸ਼ਨਾਂ ਦੀ ਹੁਣ ਚੋਣ ਕੀਤੀ ਜਾਏਗੀ। ਅਤੇ ਉਮੀਦਵਾਰਾਂ ਨੂੰ ਵੱਖ ਵੱਖ ਉਮੀਦਾਂ ਅਨੁਸਾਰ ਇਹਨਾਂ ਸਥਾਨਾਂ 'ਤੇ ਜਿਹੜਾ ਸੱਦਾ ਦਿੱਤਾ ਗਿਆ ਸਟੇਸ਼ਨ ਚੋਣ ਕਰਨ ਨੂੰ ਲੈ ਕੇ। ਅਤੇ ਇਹ ਨੋਟਿਸ ਆ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਸੀਗਾ ਜੀ। ਨੋਟਿਸ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਵ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਲਾਈਵ ਅਪਡੇਟ ਸਾਨੂੰ ਇੱਥੇ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।